ਹੁਣ ਇਹਦੀ ਟੈਕਨੋਲੋਜੀ 'ਚ ਥੋੜਾ ਫਰਕ ਪਾਇਆ ਆ। ਇਹਦੇ ਜਿਹੜਾ ਸਾਊਂਡ ਆ ਹੁਣ ਕਹਿੰਦੇ ਵੀ ਇਹ ਜਿੰਨਾ ਲਾਊਡ ਹੈ, ਜਿੰਨਾ ਟ੍ਰੈਬਲ ਤੇ ਬੇਸ ਦਾ ਪਰਫੈਕਟ ਮਿਕਸ ਆ। ਯਾਨੀ ਹੈਲੋ ਐਂਡ ਸਤਿ ਸ਼੍ਰੀ ਅਕਾਲ, ਦਿਸ ਇਜ਼ ਦੀਪ ਸਿੰਘ ਫਰੋਮ ਦੀਪ ਆਟੋਮੋਟਿਵ ਕਸਟਮਸ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਸੋ ਅੱਜ ਇੱਕ ਵੀਡੀਓ ਬਣਾ ਰਹੇ ਹਾਂ ਜਿਹੜੀ ਮੈਂ ਉਹ ਇੱਦਾਂ ਆ, ਆਪਾਂ ਇਹ ਮੋਟਰਸਾਈਕਲ ਲਿੱਤਾ ਆ ਤੇ ਮੇਰਾ ਆਪਦਾ ਪਰਸਨਲ ਮੋਟਰਸਾਈਕਲ ਹੈ ਤੇ ਇਹਦੇ 'ਚ ਆਪਾਂ ਕੁਝ ਮੋਡੀਫਿਕੇਸ਼ਨ ਕਰਨ ਲੱਗੇ ਆ ਤੇ ਉਹਦਾ ਰਿਵਿਊ ਤੁਹਾਨੂੰ ਦਿੰਨੇ ਆ। ਆਪਾਂ ਇੱਕ ਵਾਰੀ ਪਹਿਲਾਂ ਇਹਦੀ ਸਟਾਕ ਸਾਊਂਡ ਦਿੰਨੇ ਆ। ਸੋ ਦੋਸਤੋ, ਜਿਹੜੇ ਐਗਜ਼ੌਸਟ ਦਾ ਆਪਾਂ ਇੱਥੇ ਰਿਵਿਊ ਕਰਨ ਲੱਗੇ ਆ ਉਹ ਪੂਨੇ ਦੀ ਕੰਪਨੀ ਆ AEW ਦੇ ਨਾਮ ਤੋਂ। ਉਹ ਬਹੁਤ ਵਧੀਆ ਐਗਜ਼ੌਸਟ ਸਿਸਟਮ ਬਣਾਉਂਦੇ ਨੇ ਤੇ ਆਓ ਤੁਹਾਨੂੰ ਇੱਕ ਵਾਰੀ ਦਿਖਾਉਂਦੇ ਆ ਵੀ ਕਿੱਦਾਂ ਦੀ ਇਹਨਾਂ ਨੇ ਪੈਕਿੰਗ ਕਰਕੇ ਦਿੱਤੀ ਹੈ ਤੇ ਕੀ ਕੀ ਨਿਕਲਦਾ ਪੈਕੇਜ ਦੇ ਵਿੱਚੋਂ। ਆ ਤਾਂ ਜੀ ਬਾਕਸ ਮੈਂ ਖੋਲ ਤਾਂ ਲਿਆ ਸੀਗਾ, ਬਟ ਕੁਛ ਇਦਾਂ ਦਾ ਆਹ ਚੀਜ਼ ਨਿਕਲਦੀ ਹੈ ਵਿੱਚੋਂ, ਰਾਈਟ। ਤੇ ਇੱਦਾਂ ਦੀ ਪੈਕਿੰਗ ਕੀਤੀ ਹੈ ਜੀ ਇਹਨਾਂ ਨੇ, ਬਹੁਤ ਹੀ ਵਧੀਆ ਤਰੀਕੇ ਨਾਲ ਪੈਕ ਕਰਕੇ ਭੇਜਿਆ। AEW ਦਾ ਇੰਟਰਸੈਪਟਰ 650 ਵਾਸਤੇ ਐਗਜ਼ੌਸਟ ਹੈ। ਇਹਨਾਂ ਦੇ 3 ਮਾਡਲ ਆਉਂਦੇ ਨੇ ਵੈਸੇ, ਜਿਹੜਾ ਕਿ ਪਹਿਲਾ ਮਾਡਲ ਸੀ 101 ਤੇ 102 ਇੱਕ ਮਾਡਲ ਆਉਂਦਾ ਤੇ ਇਹ ਹੈਗਾ 103 ਲੇਟੈਸਟ ਮਾਡਲ ਹੈ ਇਹ ਇਸ ਐਗਜ਼ੌਸਟ ਦਾ। ਇਹ ਕੰਪਨੀ ਜਿਹੜਾ ਬਣਾਉਂਦੀ ਹੈ ਤੇ ਰਿਵਿਊਜ਼ ਮੈਂ ਵੀ ਪੜ੍ਹੇ ਸੀ ਇੰਟਰਨੈਟ ਤੇ, ਰੀਡ ਕੀਤੇ ਸੀਗੇ ਤੇ ਜਿਨ੍ਹਾਂ ਲੋਕਾਂ ਨੇ ਯੂਜ਼ ਕੀਤਾ ਉਹਨਾਂ ਨੇ ਵਧੀਆ ਰਿਵਿਊ ਦਿੱਤਾ। ਉਸ ਹਿਸਾਬ ਨਾਲ ਹੀ ਮੈਂ ਮੰਗਾਇਆ ਤੇ ਮੈਂ ਕਿਹਾ ਵੀ ਇੱਕ ਵੀਡੀਓ ਸ਼ੂਟ ਕਰਕੇ ਇੱਕ ਵਧੀਆ ਰਿਵਿਊ ਵੀਡੀਓ ਵੀ ਆਪਾਂ ਪਾ ਦਈਏ ਤਾਂ ਜੋ ਹੋਰ ਵੀ ਸੱਜਣ ਮਿੱਤਰਾਂ ਨੇ ਜਿਨ੍ਹਾਂ ਨੇ ਖਰੀਦਣਾ ਹੁੰਦਾ ਤੇ ਉਹ ਇਹ ਵੀਡੀਓ ਨੂੰ ਦੇਖ ਕੇ ਆਪਣਾ ਡਿਸੀਜ਼ਨ ਬਣਾ ਸਕਦੇ ਨੇ। ਤੇ ਜਿੱਥੋਂ ਤੱਕ ਮੈਂ ਪੜ੍ਹਿਆ ਸੀਗਾ ਤੇ ਮੋਸਟਲੀ ਲੋਕਾਂ ਨੇ ਲਿਖਿਆ ਹੋਇਆ ਸੀ ਜਿਹੜਾ 101 ਹੈ ਇਹਨਾਂ ਦਾ, ਉਹ ਮਾਡਲ ਜਿਹੜਾ ਹੈਗਾ ਉਹ ਕਹਿੰਦੇ ਵੀ ਠੀਕ ਸੀਗਾ, ਮਤਲਬ ਜ਼ਿਆਦਾ ਬੇਸੀ ਨਹੀਂ ਸੀਗਾ, ਟਰੈਵਲ ਜ਼ਿਆਦਾ ਸੀ ਕਹਿੰਦੇ ਉਹਦੇ 'ਚ ਤੇ ਲਾਊਡ ਵੀ ਓਕੇ ਸੀਗਾ। ਫਿਰ ਇਹਨਾਂ ਨੇ ਤੇ ਉਹਦੀ ਫਿਨਿਸ਼ਿੰਗ ਜਿਵੇਂ ਮੈਂ ਤੁਹਾਨੂੰ ਹੁਣ ਦਿਖਾਉਣਾ ਇਹਦੀ, ਤੇ ਜਿਵੇਂ ਉਹ ਲੋਕਾਂ ਨੇ ਦੱਸਿਆ ਵੀ ਉਹਦੀ ਫਿਨਿਸ਼ਿੰਗ ਨਹੀਂ ਸੀ ਇੰਨੀ ਵਧੀਆ। ਫਿਰ ਇਹਨਾਂ ਨੇ 102 ਮਾਡਲ ਬਣਾਇਆ, ਉਹਦੇ 'ਚ ਇਹਨਾਂ ਨੇ ਫਿਨਿਸ਼ਿੰਗ ਪੂਰੀ ਵਧੀਆ ਦੇਤੀ ਜੀ। ਕਹਿੰਦੇ ਫਿਨਿਸ਼ਿੰਗ ਪੂਰੀ ਵਧੀਆ ਦੇਤੀ। ਜਿਹੜਾ 101 ਮਾਡਲ ਸੀ ਨਾ ਉਹਦੇ ਇੱਥੇ ਰਿਪਟਾਂ ਲੱਗੀਆਂ ਹੋਈਆਂ ਸੀ ਤੇ ਇੰਨੀ ਖਾਸ ਫਿਨਿਸ਼ਿੰਗ ਨਹੀਂ ਸੀ। 102 ਦੀ ਤਰ੍ਹਾਂ ਹੀ ਉਹਨਾਂ ਨੇ ਫਿਨਿਸ਼ਿੰਗ ਵਧੀਆ ਕਰਤੀ, ਉਵੇਂ ਹੀ ਇਹਦੀ 103 ਦੀ ਵੀ ਫਿਨਿਸ਼ਿੰਗ ਬਹੁਤ ਵਧੀਆ। ਇਹ ਸਟੇਨਲੈਸ ਸਟੀਲ ਦਾ ਆ, ਰਾਈਟ। ਤੁਹਾਨੂੰ ਅੱਗੇ ਦਿਖਾਉਣਾ ਵੀ ਜਿਹੜਾ ਇਹਨਾਂ ਨੇ ਫਰਕ ਪਾਇਆ, ਹੁਣ ਇਹਦੀ ਟੈਕਨੋਲੋਜੀ 'ਚ ਥੋੜਾ ਫਰਕ ਪਾਇਆ ਆ। ਇਹਦੇ ਜਿਹੜਾ ਸਾਊਂਡ ਆ ਹੁਣ ਕਹਿੰਦੇ ਵੀ ਇਹ ਜਿੰਨਾ ਲਾਊਡ ਹੈ, ਜਿੰਨਾ ਟ੍ਰੈਬਲ ਤੇ ਬੇਸ ਦਾ ਪਰਫੈਕਟ ਮਿਕਸ ਆ। ਯਾਨੀ ਕਿ ਜਿਵੇਂ ਗੁਰਸੇਵਕ ਹੈ ਉਹ ਬਹੁਤ ਜ਼ਿਆਦਾ ਬੇਸੀ ਹੈ ਤੇ ਮੈਂ ਕਿਤੇ ਇੰਟਰਨੈਟ ਤੇ ਪੜ੍ਹਿਆ ਵੀ ਸੀਗਾ ਵੀ ਉਹਦੀ ਕੁਆਲਿਟੀ ਇੰਨੀ ਜ਼ਿਆਦਾ ਵਧੀਆ ਨਹੀਂ ਹੈਗੀ, ਉਹਨਾਂ ਅੰਦਰਲੇ ਪਾਸਿਓਂ ਇੱਧਰਲੇ ਪਾਸਿਓਂ ਕਹਿੰਦੇ ਜੰਗਾਲ ਖਾ ਜਾਂਦਾ ਤੇ ਇਹਦੇ ਕਹਿੰਦੇ ਵੀ ਸਟੇਨਲੈਸ ਸਟੀਲ ਜਮੇ ਜੰਗਾਲ ਨਹੀਂ ਖਾਂਦਾ ਤੇ ਉਹਦੇ ਵਾਂਗੂ ਹੀ ਲਾਊਡ ਵੀ ਹੈ ਤੇ ਬੇਸ ਵੀ ਪੂਰੀ ਹੈ ਇਸ ਦੇ ਸਾਊਂਡ 'ਚ, ਠੀਕ ਹੈ ਜੀ। ਸੋ ਇੱਥੇ ਆਪਾਂ ਹੁਣ ਬਿਨਾਂ ਸਲੈਂਸਰ ਤੋਂ ਇਹਦੀ ਆਵਾਜ਼ ਸੁਣਾਉਣ ਲੱਗੇ ਹਾਂ ਜੀ। ਲਓ ਜੀ, ਹੁਣ ਤੁਹਾਨੂੰ AEW ਦੇ ਜਿਹੜੇ ਐਗਜ਼ੌਸਟ ਆ ਉਹ ਫਿੱਟ ਹੋ ਚੁੱਕੇ ਆ ਤੇ ਹੁਣ ਵਿਦ ਬੈਫਲ ਦੀ ਇਹਨਾਂ ਦੀ ਆਵਾਜ਼ ਸੁਣਾਉਣ ਲੱਗੇ ਆ।
ਹੁਣ ਜੀ ਐਗਜ਼ੌਸਟ ਸਾਊਂਡ ਵਿਦਆਊਟ ਬੈਫਲ ਦੀ।